ब्राह्मण मंडल फगवाड़ा की विशेष मीटिंग संस्था के जनरल सकत्र हरमेश पाठक की अगवाई हेठ हुई। मीटिंग दौरान हरमेश पाठक ने दसिया कि पिछले दिनी हुई मीटिंग दौरान सर्वसम्मति नाल ज्योति भारद्वाज नूं प्रधान अते चारूदत्त शर्मा नूं ब्राह्मण मंडल फगवाड़ा का चेयरमैन नियुक्त किया गया सी ते जिस दा अधिकारित ऐलान 10 अप्रैल नूं किया जाएगा। उन्हें दसिया कि इस दौरान मंदिर में हवन यज्ञ भी करवाया जाएगा अते मंदिर में आने वाली संगतां लई लंगर का भी प्रबंध किया जाएगा। इस मौके हरमेश पाठक ने कहा कि उन्होंने ध्यान में आए कुछ लोग इस सर्वसम्मति वाले फैसले को गलत दस रहे हैं जो कि सही नहीं है। तो आओ तुहानू दिखाउने आ इस वीडियो के अंदर बाकी मैंबरां का की कहना है। वतन की राहे तो ध्रुव कलूचा की रिपोर्ट। की एजेंडा भगवान परशुराम जी की जय। अज का मीटिंग का मुख्य आयोजन ये भी 1 तरीक न खाटी धाम वाड़ा विखे ब्राह्मण मंडल की मीटिंग हुई सी। मीटिंग दे विच ये फैसला किया गया कि ज्योति भारद्वाज खाटी धाम मंदिर फगवाड़ा के जिहड़े हन वो प्रधान होंगे अते चारू शर्मा जी चेयरमैन होंगे। अते इस गल दे उत्ते ये कह गया कि इस दा जिहड़ा उपचारक ऐलान वा आपां 10 तरीक नूं खाटी धाम करांगे जिहदे विच लंगर वगैरह की व्यवस्था की जाऊगी। सारे ब्राह्मण खुश हन जयकारियां की गूंज दे विच उदों इह कीता गया। परंतु अज यह पढ़ के बड़ा दिल नूं दुख होया कि कुछ अंसरां ने अखबार दे विच यह बयान लाया कि कुछ शरारती अंसर जिहड़े हन वह ब्राह्मण समाज नूं दोराहे पा रहे हन, गलत परचियां कट रहे हन। जिहड़ियां गलत परचियां दी गल करदे आ, परची कोई भी गलत नहीं। इस दा फैसला 4 मार्च की मीटिंग दे विच जिस दी अध्यक्षता श्री बलदेव शर्मा एडवोकेट जी ने की सी, उस दे विच उन्हां ने कहा कि दोनों धिर परचियां जिहड़ियां छपालन दोहां धिर दीआं परचियां वैध हो गईआं अते उस दे आधार दे उत्ते जिहड़ी चोण कर दित्ती जाऊगी। असीं अज भी कहिंदे आ, अज भी जे ज्योति भारद्वाज खाटी धाम फगवाड़ा दे जिहड़े प्रधान हन जेकर दूजी तैन स्वीकार नहीं करते, असीं उन्हां नूं चैलेंज करते हाँ कि वह जदों मर्जी टाइम मिथ लैन, जदों मर्जी जिहड़ा है तो चोण का ऐलान कर देन, असीं चोण लड़न तैयार हाँ। असीं चाहुंदे हाँ कोई सिस्टम बने, इस सिस्टम दे विच 2 साल बाद चोण होनी चाहिए। असीं चोण तो भजदे नहीं, परंतु उस दे सर्वसम्मति नाल फैसला किया गया जिस का संकेत साढ़े बहुत ही सीनियर साडे साथी श्री मधुभूषण कालिया जी ने भी किया। तो मैं तुहानू विश्वास दिवाउणा कि असीं ब्राह्मण एकता के मदेई हाँ, इन्हां दे लीहां ते चलांगे अते चलदे होए जिहड़ा है कोई भी किसी भगवान के चरणों में बैठे हुए मंदिर ऊंचाइयों ते लैके जावांगे अते इह फिर परमात्मा उन्हां दे अगे भगवान दे अगे साडी बेनती है कि असीं संकल्प करदे हाँ कि अगे तो अगे वधदे जावांगे। भगवान परशुराम सेना के तौर अपना शुरू किया इसे धिर बच्चे ही समझते हैं जो कि अज बहुत सारे जो दुआ बच्चे हैं ये 50 साल की उम्र लगभग हो चुके हैं, परंतु निगाह भी मुंडिया मुंडे ने की करना देश भुलवाकर जी कर रहे हैं। ਜਿਹੜੇ ਇਹ ਤੁਸੀਂ ਕਹਿੰਦੇ ਜੀ ਉਦੋਂ ਖਾਟੀ ਧਾਮ ਫੈਸਲਾ ਹੋਇਆ ਸੀ ਤੇ ਉਦਾਂ ਨਾਲ ਫੈਸਲੇ ਦੇ ਵਿੱਚ ਤੁਹਾਨੂੰ ਕੋਈ ਜਿਹੜੀ ਇਹਨਾਂ ਨੇ ਕੱਲ ਕੋਈ ਮੀਟਿੰਗ ਕੀਤੀ ਉਹਦੇ 'ਚ ਤੁਹਾਨੂੰ ਕਿਸੇ ਬੰਦੇ ਨੂੰ ਬੁਲਾਇਆ ਗਿਆ? ਨਹੀਂ, ਸਾਨੂੰ ਕੁਛ ਨਹੀਂ ਬੁਲਾਇਆ ਗਿਆ, ਕਿਸੇ ਨੂੰ ਵੀ ਕੋਈ ਨਹੀਂ ਬੁਲਾਇਆ ਗਿਆ ਜੀ। ਤੇ ਇਹ ਬਟ ਇਹਨਾਂ ਦੇ ਫਿਰ ਉਹ ਜਿਹੜੀ ਉਦਣ ਮੀਟਿੰਗ ਸੀ ਉੱਥੇ ਦੋਨਾਂ ਧਿਰਾਂ ਦੇ ਬੰਦੇ ਮੌਜੂਦ ਸੀ ਜਾਂ ਇਕੱਲੀ ਧਿਰ ਮੌਜੂਦ ਸੀ? ਦੋਨਾਂ ਧਿਰਾਂ ਦੇ ਮੌਜੂਦ ਸੀ, ਉਹਨਾਂ ਨੇ ਹੀ ਉਹ ਮੀਟਿੰਗ ਰੱਖੀ। ਆ ਸਾਡੇ ਜੋ ਆਪਣੇ ਮੈਂਬਰ ਜਿਹੜੇ ਸਾਡੇ ਹਨ ਆਪਣੇ ਦੀਪਕ ਸ਼ਰਮਾ ਜੀ, ਇਹਨਾਂ ਨੂੰ ਨਹੀਂ ਕਿਹਾ ਵੀ ਤੁਸੀਂ ਹਨ ਮਧਿਆਸਤਾ ਕਰੋ ਅਤੇ ਜਿਹੜੀ ਮੀਟਿੰਗ ਵਾ ਇਹਦਾ ਹੁਣ ਕਰੋ। ਇਹਨਾਂ ਨੇ ਦੋਹਾਂ ਧਿਰਾਂ ਨੂੰ ਇਕੱਠੇ ਕਰਕੇ 1 ਤਰੀਕ ਦੀ ਮੀਟਿੰਗ ਦਾ ਆਯੋਜਨ ਕੀਤਾ ਸੀ। ਤੇ ਇਹ ਫਿਰ ਜਿਹੜੀ ਕੱਲ੍ਹ ਉਹਨਾਂ ਨੇ ਮੀਟਿੰਗ ਕੀਤੀ, ਅੱਜ ਫਿਰ ਉਹਨਾਂ ਨੇ ਕੋਈ ਤੁਸੀਂ ਰਾਬਤਾ ਕਾਇਮ ਕੀਤਾ ਵੀ ਉਹ ਉਦਣ ਵਾਲੇ ਡਿਸੀਜਨ ਤੋਂ ਅੱਜ ਤੁਸੀਂ ਮਤਲਬ ਹੋਰ ਬਿਆਨ ਦੇ ਰਹੇ ਆ? ਨਹੀਂ, ਉਹਨਾਂ ਨਾਲ ਸਾਡਾ ਕੋਈ ਰਾਬਤਾ ਨਹੀਂ ਹੋਇਆ। ਉਹ ਇੱਕ ਕੱਲ੍ਹ ਨੂੰ ਮੀਟਿੰਗ ਰੱਖੀ ਹੋਆ ਉਹਦੇ ਬਾਰੇ ਜਿਹੜਾ ਹੈ ਨਾ ਫੋਨ ਕਰ ਰਹੇ ਆ, ਸਾਡੀ ਕਿਸੇ ਤੈਨੂੰ ਫੋਨ ਨਹੀਂ ਆਇਆ ਵੀ ਉਹਦੇ ਵਿੱਚ ਸ਼ਾਮਿਲ ਹੋਵੋ ਜਾਂ ਨਾ ਸ਼ਾਮਿਲ ਹੋਵੋ। ਤੇ ਤੁਹਾਡਾ ਕੀ ਫੈਸਲਾ ਹੁਣ ਕੱਲ੍ਹ ਵਾਲੀ ਮੀਟਿੰਗ 'ਚ ਤੁਸੀਂ ਜਾ ਰਹੇ ਆ? ਨਹੀਂ, ਤੁਹਾਨੂੰ ਕੋਈ ਸੰਦੇਸ਼ਾ ਨਹੀਂ ਆਇਆ? ਨਹੀਂ, ਕੋਈ ਸੰਦੇਸ਼ ਨਹੀਂ ਆਇਆ। ਇਸ ਤਰ੍ਹਾਂ ਸੀਗਾ ਜੀ, ਇਹ ਜਿਹੜੀ ਪਹਿਲਾਂ ਗੱਲ ਜਿਹੜੀ ਤੁਸੀਂ ਧਿਰ ਦੀ ਗੱਲ ਕੀਤੀ ਆ, ਇਹ ਧਿਰ ਬ੍ਰਾਹਮਣ ਮੰਡਲ ਹੀ ਆ।
ਇਹ ਸਾਨੂੰ ਕਹਿੰਦੇ ਪ੍ਰਸ਼ਨ ਸੈਨਾ, ਇਹ ਪ੍ਰਸ਼ਨ ਸੈਨਾ ਨਹੀਂ ਕਰ ਰਹੀ, ਅਸੀਂ ਸਾਰੇ ਬ੍ਰਾਹਮਣ ਮੰਡਲ ਦੇ ਸਦੱਸਿਆ, 2007 ਦਾ ਮੈਂ ਮੈਂਬਰ ਹੈਗਾ, ਸਾਰੇ ਮੰਡਲ ਦੇ ਸਾਰੇ ਬ੍ਰਾਹਮਣ ਮੰਡਲ ਮੈਂਬਰ ਹੈ, ਔਰ ਬ੍ਰਾਹਮਣ ਮੰਡਲ ਦੇ ਜਨਰਲ ਸੈਕਟਰੀ ਹਰਮੇਸ਼ ਪਾਠਕ ਜੀ, ਇਹਨਾਂ ਦੀ ਦਿਸ਼ਾ ਨਿਰਦੇਸ਼ਾਂ ਵਿੱਚ ਹੀ ਅਸੀਂ ਇਹ ਕੰਮ ਸ਼ੁਰੂ ਕੀਤਾ ਸੀਗਾ। ਜਦੋਂ ਪਰਚੀਆਂ ਦੀ ਗੱਲ ਹੋਈ, ਪਰਚੀਆਂ ਅਸੀਂ ਛਪਾਈਆਂ, ਪਰਚੀਆਂ ਥੋੜ੍ਹੀ ਛਪਾਈਆਂ, 31 ਮਾਰਚ ਤੱਕ ਮੈਂਬਰਸ਼ਿਪ ਕਰਨੀ ਸੀਗੀ, 10 ਅਪ੍ਰੈਲ ਨੂੰ ਇਲੈਕਸ਼ਨ ਸੀਗੇ, ਲੇਕਿਨ ਉਹਨਾਂ ਨੇ 31 ਮਾਰਚ ਤੋਂ ਪਹਿਲਾਂ ਦੀਪਕ ਸ਼ਰਮਾ ਜੀ ਨੂੰ ਉਹਨਾਂ ਨੇ ਕੀਤਾ, ਸਾਨੂੰ ਕਹਿੰਦੇ ਤੁਸੀਂ ਸਰਬਸੰਮਤੀ ਨਾਲ ਸਾਡੇ ਕੋਲ ਕੋਸ਼ਿਸ਼ ਕਰੋ ਚੋਣਾਂ ਨਾ ਹੋਣ, ਸਰਬਸੰਮਤੀ ਨਾਲ ਪ੍ਰਧਾਨ ਚਲਾ ਜਾਵੇ, ਔਰ ਉਹ ਮੀਟਿੰਗ ਜਿਹੜੀ 1 ਅਪ੍ਰੈਲ ਨੂੰ ਖਾਟੀ ਧਾਮ ਵਿਖੇ ਸੱਦੀ ਗਈ, ਉਹ 'ਚ ਦੋਨੀ ਤਰ੍ਹਾਂ ਸ਼ਾਮਿਲ ਹੋਈਆਂ ਸੀਗੀਆਂ, ਔਰ ਸਰਬਸੰਮਤੀ ਦੇ ਨਾਲ ਸੁਦੇਸ਼ ਸ਼ਰਮਾ ਦੀ ਅਧਿਕਸ਼ਤਾ ਵਿੱਚ ਜੋਤੀ ਪਾਰਦਾ ਜੋ ਪ੍ਰਧਾਨ ਚੁਣਿਆ ਗਿਆ ਸੀਗਾ, ਔਰ ਅੱਜ ਉਹ ਉਸ ਗੱਲ ਨੂੰ ਭਗਵਾਨ ਦੇ ਚਰਨਾਂ ਵਿੱਚ ਬੈਠ ਕੇ ਜਿਹੜੀ ਗੱਲ ਉਹਨਾਂ ਨੇ ਮੰਨੀ ਉਹਨੂੰ ਕਿਉਂ ਮੰਨ ਕਿਉਂ ਨਹੀਂ ਮੰਨ ਰਹੇ, ਉਹਨਾਂ ਭਗਵਾਨ ਦਾ ਵੀ ਡਰ ਰਹੇਗਾ, ਜੇ ਉਹਨਾਂ ਭਗਵਾਨ ਦਾ ਡਰ ਰਹੇਗਾ ਫਿਰ ਅਸੀਂ ਉਹਨਾਂ ਨੂੰ ਕੁਛ ਨਹੀਂ ਕਹਿੰਦੇ, ਅਸੀਂ ਜੋਤੀ ਭਾਰਦਵਾਜ ਪ੍ਰਧਾਨ ਚੁਣਿਆ, ਸਾਡਾ ਪ੍ਰਧਾਨ ਜੋਤੀ ਭਾਰਦਵਾਜ ਹੈ, ਬ੍ਰਾਹਮਣ ਮੰਡਲ ਖਾਟੀ ਥਾਮ ਦਾ ਪ੍ਰਧਾਨ ਜੋਤੀ ਭਾਰਦਵਾਜ ਹੈ, ਜੋ ਸਰਬਸੰਮਤੀ ਚੁਣਿਆ ਗਿਆ ਹੈ ਔਰ ਉਹੀ ਰਹੇਗਾ 2 ਸਾਲ ਤੱਕ, 2 ਸਾਲ ਇਲੈਕਸ਼ਨ ਹੋਏਗਾ ਪ੍ਰਧਾਨ ਚੇਂਜ ਕੀਤਾ ਜਾਊਗਾ, ਬਟ 2 ਸਾਲ ਤੱਕ ਪ੍ਰਧਾਨ ਜਿਹੜਾ ਜੋਤੀ ਭਾਰਦਵਾਜ ਹੀ ਹੈ, ਸਰਬਸੰਮਤੀ ਨਾਲ ਚੁਣਿਆ ਗਿਆ ਹੈ, ਉਹਨੂੰ ਜਿਹੜਾ ਮਰਜ਼ੀ ਪ੍ਰਧਾਨ ਚੈਲੇਂਜ ਕਰਦੇ ਅਸੀਂ ਉਹਨਾਂ ਚੈਲੇਂਜ ਕਬੂਲ ਕਰਾਂਗੇ। ਬੇਨਤੀ ਸਾਰੇ ਬ੍ਰਾਹਮਣ ਸਮਾਜ ਉੱਤੇ ਇਹੀ ਕਰਦਾ ਕਿ ਏਕਤਾ ਦਿਖਾਓ, ਔਰ ਉਦਣ ਜੋਤੀ ਭਾਰਦਵਾਜ ਨੂੰ ਏਕਤਾ ਦਿਖਾਉਂਦੇ ਹੋਏ ਪ੍ਰਧਾਨ ਚੁਣਿਆ, ਔਰ ਚਾਰੂ ਦਾਸ ਸੁਧੀਰ ਜੀ ਨੂੰ ਚੇਅਰਮੈਨ ਚੁਣਿਆ, ਐਵੇਂ ਪਾੜੇ ਨਾ ਸਮਾਜ ਦੇ ਵਿੱਚ ਪਾਓ, ਇਹਨਾਂ ਦੋਵਾਂ ਨੂੰ ਜਿਸ ਤਰ੍ਹਾਂ ਤੁਸੀਂ ਪ੍ਰਧਾਨ ਅਤੇ ਚੇਅਰਮੈਨ ਸਾਰੇ ਸਮਾਜ ਨੇ ਉਦਣ ਚੁਣਿਆ 1 ਤਰੀਕ ਨੂੰ ਪੰਡਿਤ ਸੁਦੇਸ਼ ਸ਼ਰਮਾ ਜੀ ਦੀ ਅਕਸ਼ਤਾ ਦੇ ਵਿੱਚ, ਉਸੇ ਤਰ੍ਹਾਂ ਹੀ ਮੈਂ ਸਾਰੇ ਬ੍ਰਾਹਮਣ ਸਮਾਜ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਪਾੜੇ ਨਾ ਪਾਓ, ਇਹਨਾਂ ਨੂੰ ਪ੍ਰਧਾਨ ਮੰਨੋ ਔਰ 2 ਸਾਲ ਲਈ ਕੰਮ ਕਰਨ ਦਿਓ, ਜੇਕਰ 2 ਸਾਲ ਵਧੀਆ ਕੰਮ ਸੰਵਿਧਾਨ ਅਨੁਸਾਰ ਹੋਇਆ ਤਾਂ ਫਿਰ ਅਗਲਾ ਪ੍ਰਧਾਨ ਫੇਲ ਆ ਜਾਊਗਾ, ਚੇਂਜ ਤਾਂ ਸਮਾਜ ਦੇ ਵਿੱਚ ਆਉਂਦੀ ਰਹਿੰਦੀ ਆ, ਇਸ ਕਰਕੇ ਅੱਜ ਦੇ ਮੈਂ ਇਹ ਬੇਨਤੀ ਕਰਦਾ ਸਾਰੇ ਸਮਾਜ ਨੂੰ ਕਿ ਬ੍ਰਾਹਮਣ ਮੰਡਲ ਨੂੰ ਕਿ ਜੋਤੀ ਭਾਰਦਵਾਜ ਪ੍ਰਧਾਨ ਆ ਅਤੇ ਚਾਰੂ ਦਾਸ ਸੁਧੀਰ ਚੇਅਰਮੈਨ ਆ, ਇਹ ਤੋਂ ਇਲਾਵਾ ਹੁਣ ਹੋਰ ਕੋਈ ਗੱਲ ਨਹੀਂ, ਨਾ ਕਰੋ ਨਾ ਕਰਾਓ, ਐਵੇਂ ਬ੍ਰਾਹਮਣ ਸਮਾਜ ਨੂੰ ਬਦਨਾਮ ਨਾ ਕਰੋ। ਤਾਂ ਇਹ ਤੁਸੀਂ ਪਾੜੇ ਪਾਉਣ ਦੀ ਗੱਲ ਕੀਤੀ, ਕੌਣ ਆ ਜਿਹੜਾ ਬ੍ਰਾਹਮਣ ਸਮਾਜ ਪਾੜੇ ਪਾ ਰਿਹਾ ਸੀ? ਜਿਹੜੇ ਗੱਲ ਕੁਛ ਮੋਢੀ ਜਿਹੜੇ ਕਿ ਅਖਬਾਰ 'ਚ ਦੇ ਰਹੇ ਆ ਔਰ ਆਪਣੇ ਅਹੁਦੇ ਛੱਡਣੇ ਨਹੀਂ ਮੰਗਦੇ, ਚੇਂਜ ਜਿਹੜਾ ਵਾ ਉਹ ਸਮਾਜ ਦਾ ਇੱਕ ਦੇਣ ਆ, ਸਮਾਜ ਨੂੰ ਜਿਹੜਾ ਚੇਂਜ ਆ ਉਹ ਸਮਾਜ ਲਈ ਵੀ ਵਧੀਆ ਵਾ ਔਰ ਸਮਾਜ ਲਈ ਚੇਂਜ ਹੋਣਾ ਹੋ ਸਕਦਾ ਕਿ ਉਹ ਬਹੁਤ ਵਧੀਆ ਕੰਮ ਕਰਦੇ ਹਨ, ਮਗਰ ਜਿਹੜਾ ਉਹਨਾਂ ਤੋਂ ਬਾਅਦ ਆਵੇ ਉਹ ਹੋਰ ਵਧੀਆ ਕੰਮ ਕਰੇ, ਇਸ ਕਰਕੇ ਮੈਂ ਬੇਨਤੀ ਕਰੂੰਗਾ ਦੋਵਾਂ ਧਿਰਾਂ ਨੂੰ ਕਿ ਇਹਦੇ ਵਿੱਚ ਜੋਤੀ ਭਾਰਦਵਾਜ ਜੀ ਪ੍ਰਧਾਨ ਔਰ ਚਾਰੂ ਦਾਸ ਸੁਧੀਰ ਚੇਅਰਮੈਨ, ਜਿਹੜਾ ਫੈਸਲਾ ਪ੍ਰਭੂ ਦੇ ਚਰਨਾਂ 'ਚ ਹੋ ਗਿਆ ਉਹ ਹੁਣ ਠੀਕ ਆ, ਔਰ ਇਸ ਕਰਕੇ 2 ਸਾਲ ਲਈ ਉਹ ਕਮੇਟੀ ਉਹਨਾਂ ਨੂੰ ਅਧਿਕਾਰ ਵੀ ਉਹਦਣ ਦਿੱਤੇ ਕਿ 11 ਮੈਂਬਰੀ ਕਮੇਟੀ ਉਹ ਆਪਣੀ ਬਣਾਉਣਗੇ, ਔਰ 11 ਮੈਂਬਰ ਹੋ ਕੇ ਬਹੁਤ ਤਨ ਮਨ ਧਨ ਦੇ ਨਾਲ ਪਰਸ਼ੂਰਾਮ ਭਗਵਾਨ ਦੇ ਜਿਹੜੇ ਮੰਦਰ ਨੂੰ ਉਹ ਬੁਲੰਦੀਆਂ 'ਤੇ ਲੈ ਕੇ ਜਾਣਗੇ। ਇਹੀ ਬੇਨਤੀ ਕਰਦਾ ਹੋਇਆ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਭਗਵਾਨ ਮਹਾਰਾਜ ਕੀ। ਪਰਿਵਰਤਨ ਹੀ ਜੀਵਨ ਦਾ ਨਿਯਮ ਹੈ, ਪਰਿਵਰਤਨ ਹੋਣਾ ਚਾਹੀਦਾ ਆ। ਹੁਣ ਫਗਵਾੜੇ ਦਾ ਸਾਰਾ ਬ੍ਰਾਹਮਣ ਜਾਗ ਚੁੱਕਾ ਆ, ਹੁਣ ਅੱਗੇ ਵਾਲੀਆਂ ਗੱਲਾਂ ਨਹੀਂ ਹੈਗੀਆਂ ਕਿ ਮੰਦਰ ਦੀ ਦੁਕਾਨਦਾਰੀ, ਇਹਨਾਂ ਲੋਕਾਂ ਨੇ ਮੰਦਰ ਦੀ ਦੁਕਾਨਦਾਰੀ ਬਣਾਈ ਸੀ ਜਿਹੜੀ ਕਿ ਅਸੀਂ ਹੁਣ ਨਹੀਂ ਚੱਲਣ ਦੇਣੀ ਹੈਗੀ। ਇਹਨਾਂ ਨੂੰ ਪਤਾ ਨਹੀਂ ਕੀ ਲੱਗਦਾ, ਕਾਹਤੋਂ ਨਹੀਂ ਪ੍ਰਧਾਨਗੀ ਛੱਡਣਾ ਚਾਹੁੰਦੇ ਹੈਗੇ, ਸਾਡੇ ਸੀਨੀਅਰ ਜਿੰਨੇ ਵੀ ਸਾਡੇ ਸੀਨੀਅਰ ਸੀਗੇ ਉਹ ਉੱਥੇ ਸੀਗੇ। ਹੁਣ ਮੈਂ ਇਹਨਾਂ ਨੂੰ ਇਹ ਚਾਹੁੰਦਾ ਵੀ ਤੁਸੀਂ ਬਹਿ ਕਹਿਣ 'ਤੇ ਰਹਿ ਕੇ ਕੰਮ ਕਰੋ, ਹੁਣ ਦੇਖੋ ਸਾਡਾ ਸਮਾਜ ਕਿੱਦਾਂ ਕੰਮ ਕਰਦਾ। ਬ੍ਰਾਹਮਣ ਸਮਾਜ ਸਾਰਾ ਹੀ ਜਾਗ ਚੁੱਕਾ ਆ, ਇਸ ਲਈ ਤੁਸੀਂ ਹੁਣ ਇਹ ਪ੍ਰਧਾਨਗੀ ਛੱਡੋ ਅਤੇ ਯੂਥ ਨੂੰ ਅੱਗੇ ਆਉਣ ਦਿਓ।